ਦੇਸ਼ ਦੇ ਸਭ ਤੋਂ ਵੱਡੇ ਸਰਕਾਰੀ ਬੈਂਕ ਸਟੇਟ ਬੈਂਕ ਆਫ ਇੰਡੀਆ ਨੇ ਇੱਕ ਵਿਸ਼ੇਸ਼ ਸਹੂਲਤ ਸ਼ੁਰੂ ਕੀਤੀ ਹੈ। ਇਸ ਸਹੂਲਤ ਦੇ ਤਹਿਤ ਗਾਹਕ ਆਪਣੇ ਘਰ ਬੈਠੇ ਬੈਂਕ ਨਾਲ ਸੰਬੰਧਿਤ ਕੰਮ ਪੂਰੇ ਕਰ ਸਕਦੇ ਨੇ। ਜੇਕਰ ਗਾਹਕਾਂ ਨੂੰ ਨਕਦੀ ਦੀ ਐਮਰਜੈਂਸੀ ਦੀ ਭਾਰੀ ਜ਼ਰੂਰਤ ਹੈ ਤਾਂ ਬੈਂਕ ਘਰ ਵਿੱਚ ਹੀ ਗਾਹਕਾਂ ਨੂੰ ਨਕਦ ਪਹੁੰਚਾਉਣ ਲਈ ਤਿਆਰ ਹੈ। SBI ਆਪਣੇ ਗ੍ਰਾਹਕਾਂ ਨੂੰ ਘਰ ਬੈਂਕਿੰਗ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ। ਇਹਨਾਂ ਸੇਵਾਵਾਂ ਵਿੱਚ ਨਕਦ ਲੈਣ ਦੇਣ, ਚੈੱਕ ਡਰਾਫਟ ਦੀ ਡਿਲੀਵਰੀ, ਟਰਮ ਡਿਪੋਜ਼ਿਟ ਐਡਵਾਈਸ ਦੀ ਡਿਲੀਵਰੀ, ਲਾਈਫ ਸਰਟੀਫਿਕੇਟ ਅਤੇ KYC ਦਸਤਾਵੇਜ਼ ਦੇਣ ਵਰਗੀਆਂ ਸਹੂਲਤਾਂ ਸ਼ਾਮਲ ਨੇ। ਕੰਮ ਕਰਨ ਵਾਲੇ ਦਿਨਾਂ ਵਿੱਚ 9 ਵਜੇ ਤੋਂ ਸ਼ਾਮ 4 ਵਜੇ ਤੱਕ ਸੇਵਾਵਾਂ ਲਈ ਨੰਬਰ 1-800-111-1113 'ਤੇ ਕਾਲ ਕਰਕੇ ਬੇਨਤੀ ਕੀਤੀ ਜਾ ਸਕਦੀ ਹੈ। ਸੇਵਾ ਬੇਨਤੀ ਲਈ ਰਜਿਸਟ੍ਰੇਸ਼ਨ ਹੋਮ ਬ੍ਰਾਂਚ 'ਤੇ ਕੀਤੀ ਜਾਵੇਗੀ। ਡੋਰ ਸਟੈਪ ਬੈਂਕ ਸੇਵਾਵਾਂ ਸਿਰਫ KYC ਪੂਰੀ ਕਰ ਚੁੱਕੇ ਗਾਹਕਾਂ ਲਈ ਹੀ ਉਪਲਬਧ ਨੇ। ਗੈਰ ਵਿੱਤੀ ਲੈਣ ਦੇਣ 'ਤੇ 60 ਰੁਪਏ ਅਤੇ GST ਪ੍ਰਤੀ ਫੇਰੀ ਚਾਰਜ ਲੱਗੇਗਾ ਅਤੇ ਵਿੱਤੀ ਲੈਣ ਦੇਣ 'ਤੇ 100 ਰੁਪਏ ਦੇ ਨਾਲ GST ਪ੍ਰਤੀ ਯਾਤਰਾ ਚਾਰਜ ਲੱਗੇਗਾ। ਨਕਦ ਕਢਾਉਣ ਅਤੇ ਨਕਦ ਜਮ੍ਹਾਂ ਕਰਵਾਉਣ ਲਈ ਪ੍ਰਤੀ ਦਿਨ ਪ੍ਰਤੀ ਟ੍ਰਾਂਜੈਕਸ਼ਨ ਦੀ 20,000 ਰੁਪਏ ਦੀ ਹੱਦ ਤੈਅ ਕੀਤੀ ਗਈ ਹੈ। ਇਹਨਾਂ ਸੇਵਾਵਾਂ ਲਈ ਖਾਤਾ ਧਾਰਕ ਨੂੰ ਰਜਿਸਟਰਡ ਮੋਬਾਈਲ ਨੰਬਰ ਦੇ ਨਾਲ ਹੋਮ ਸ਼ਾਖਾ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਮੌਜੂਦ ਰਹਿਣਾ ਹੋਵੇਗਾ। ਸਾਂਝੇ ਖਾਤਿਆਂ ਵਾਲੇ ਗਾਹਕ ਇਹਨਾਂ ਸੇਵਾਵਾਂ ਦਾ ਲਾਭ ਨਹੀਂ ਲੈ ਸਕਣਗੇ। ਗੈਰ ਵਿਅਕਤੀਗਤ ਅਤੇ ਨਾਬਾਲਗ ਖਾਤੇ ਵੀ ਇਸ ਸਹੂਲਤ ਲਈ ਯੋਗ ਨਹੀਂ ਹੋਣਗੇ। ਨਿਕਾਸੀ ਸਿਰਫ ਚੈੱਕ ਜਾਂ ਪਾਸਬੁੱਕ ਦੁਆਰਾ ਹੀ ਕੀਤੀ ਜਾ ਸਕਦੀ ਹੈ। ਖਾਤਾ ਇਸ ਗਲਤੀ ਕਾਰਨ ਖਾਲੀ ਹੋ ਸਕਦਾ ਹੈ। SBI ਤੋਂ ਇਲਾਵਾ HDFC, ICICI ਬੈਂਕ, ਐਕਸਿਸ ਬੈਂਕ ਅਤੇ ਕੋਟਕ ਬੈਂਕ ਵੀ ਆਪਣੇ ਗ੍ਰਾਹਕਾਂ ਨੂੰ ਡੋਰ ਸਟੈਪ ਬੈਂਕਿੰਗ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਬਿਊਰੋ ਰਿਪੋਰਟ, ਆਵਾਜ਼ਕੌਮ TV।